HN1 न्यूज चैनल देख रहे सारे दर्शकों का स्वागत है। मैं हाँ थोड़ा हरतेज सिंह। गल करिए किसानां दे धरने की, काफ़ी लंबा समा हो गया जिहड़ा दिल्ली दे हिक ते उत्ते बैठे ने। पंजे राह दिल्ली दे बंद किए हुए ने, पर केंद्र सरकार अड़के बैठी हुई अपने फैसले ते। अपने किसान जथेबंदियां भी उस जिहड़ा कानून आर्डिनेंस नूं रद्द करवाउण वास्ते बैठे ने। रिजल्ट कोई निकल नहीं रहा। अज उसी गल्लबात वास्ते साडे नाल भारतीय किसान यूनियन कादियां दे नौजवान आगू दसणगे कि रिजल्ट अगे आएगा की सरकारां चल रहा है अंदरों अंदर ही, किवें नौजवान ते नाल ही जथेबंदियां नूं बदनाम करन दी जिहड़ी साजिश रची जा रही है सरकारां वल्लों, उसका पर्दाफाश करन वास्ते अज साडे नाल नौजवान आगू गल्लबात करदे आं। बई जी, सब तो पहला सवाल है तुहानूं, एक दोष लग रहा है, वह कहते कि सरकारां प्रोपोगंडा कर रही ने, जिन्नी जथेबंदियां ने उन्हां सारयां दे अकाउंट फरोले जा रहे हैं कि इन्हां नूं विदेश तो जिहड़े फंड आते सी, कहिंदा कितें ना कितें वड्डा फंड जिहड़ा चाइना तो पाकिस्तान तो आ रहा है, किन्नी कु सच्चाई है? वेखो जी, ये सरासर झूठ आ। फंडिंग दी गल करदे आ, असीं तां कहिंदे वी सानूं बाबा नानक फंडिंग करदा है। बाबे नानक ने 20 रुपईआं दा लंगर चलाया ते कुल दुनिया दे विच जिथे भी पंजाबी वसदे आ, जिथे भी जरूरत पैंदी उत्थे लंगर लाउंदे आ। फंडिंग दी जिहड़ी गल आ, सरासर इहनां दी झूठी है, इहदे विच कोई सच्चाई वाली गल नहीं हैगी। बाकी जिहड़े अकाउंट फरोलदे आ फरोली जाण, सानूं कोई इहदे नाल फर्क नहीं पैंदा। ते क्या लगदा है हुण किधर किहड़े पासे जा रिहा धरना अपना, क्योंकि लंबा समा हो गया बैठिया होया, रिजल्ट नहीं आ रहा, सरकार टस तो नस नहीं हो रही, वो अपने फैसले दे अड़ी उन्हें बार बार समझाया जा रहा है, कदे मन की बात विच कदे लाइव होकर प्रधानमंत्री दस रहे ने, कहिंदे कानून अजे भी बहुत चंगे ने, एडा वड्डा लगदा ही कठ उन्हां नहीं दिख रहा। नौजवान जिहड़े बैठे ने, बजुर्ग बैठे ने, मामा भैणा बैठिया ने, वो नहीं दिख रहा उन्होंने? वेखो जी, देश उन्होंने सारा कुछ ही रहा, पर गल ये आ भी जिहड़ी मोदी साहब ने अबानिया अडानिया दे नाल कमिटमेंट की सी भी तुसी सानू बनाओ एक वारी, क्योंकि नैशनल मीडिया उन्होंने खरीदया हो पहलों तो लैके आप देखते हैं, तो जो तुम जे पंजाब के चैनल हो उन्हों चैनलों ने सच्चाई दिखाई है, वह जो असं जाके उत्थे खड़ते हो सानू कह देंगे भी खालिस्तानी आ, ये जी अपने हैगे आ माओवादी है, ये चाइना वाले आ, ये बड़े बड़े सानू नाँ दिते जाते हैं। ये ना देने कुछ नहीं होना, असी हर हीले जाने कि दिल्ली की असी जी राग वो दबी बैठे हाँ। मोदी साहब जिहड़ा तुसी कह रहे हो भी मोदी साहब समझा रहे आ, मोदी साहब 2-2 हज़ार बंदे दे विच कहिंदे जी असी चुपाल कर रहे हैं, चुपाल कर रहे हैं, कहिंदे 2-2 हज़ार बंदे दे विच मोदी साहब ने जे गल करनी आ समझाउणा है, तो जिहड़ा लखां बंदा दिल्ली दे बार्डर उपर बैठा है उन्हां नाल आके सीधी विच गल करन, क्योंकि साढ़े माननीय प्रधानमंत्री आ, असी उन्हां दी कदर करदे हाँ, असी इस देश दे वासी हाँ, असी कोई बाहरों नहीं आए, असी तो कहिंदे साढ़े विच आउण साढ़े नाल गल करन। मान लो एक मैं तुहानू गल होर दसना चाहुंदा, एक इन्हां ने उत्थे जदों गुजरात दे विच गए सीगे, इन्होंने कुछ किसानों के नाल दिखाया जी आ, किसान ने उन्होंने मीटिंग की, वो किसान उन्हां किसानां दे विचों एक किसान ने सानू फोन करके दस्या भी असी तां सिर्फ सानू इन्होंने सद्या भी तुसी दसो तुहानू गुरद्वारे वास्ते पैसे तो नहीं चाहिए, जहाज नहीं चाहिए, वो नहीं चाहिए, तो इन्होंने साडा ये बना दिता भी ये जिहड़े किसान है खेती कानूनों के साडे नाल ने, बिल्कुल ये भी भुलेखा पाया, ये बड़े बड़े भुलेखे पाए जा रहे आ, ये सरासर झूठ आ, दिल्ली की राग दबी आ, हर हीले कानून सरकार नूं वापस लैने पैणगे। तुसीं गल करिए भुलेखे पाण दी, दिल्ली के बॉर्डर के उपर शरारती अंसर पकड़े गए ने, कई लड़कियां पकड़ियां गईयां ने, जे गल करिए जाट अंदोलन की, उस टाइम के भी जाट अंदोलन नूं बदनाम किया गया इसी तरीके नाल कि उत्थे बलात्कार होए ने, उत्थे ये होया, तो लगता है कि कितना कितने सरकार ने वो भी कसर नहीं छड़ी, वो भी उस तरीके नाल भी बदनाम करने की कोशिश जी किसान जथेबंदियों के किसानों ने की है। देखो जी, कोशिशां तो बड़ियां कर रहे हैं, पर साडा जिहड़ा यूथ है ना जिन्हू कहिंदे सी नशेई आ, ये नशेई आ, ये जी ड्रग्स लैंदा, ये टीके लाउंदा, ये दारू पींदा, साडा जिहड़ा यूथ आ बहुत अवेयर आ, साडे जिहड़े यूथ आ, यूथ मुंडे ने जिहड़े वो रात नूं पहरा दिंदे आ, असी तो थोनू पता भी बड़े बंदे अगे भी फड़िया, असी साडे जिहड़े मुंडे पहरा दिंदे आ, हुण भी गांह कोई भी हरकत जे ये आपदे बंदियां तों कराउंदे आ, मोदी सरकार कराउंदी आ, असी फड़ांगे, फड़ के इन्हां नूं दे दिंदे असी भी आ बंदा तुहाडा इहनूं फड़ लो। ते रिजल्ट की लगदा है, की निकलेगा, क्योंकि कोई कसर नहीं हुण अपने किसानां वल्लों, लंगर भी लगाए हुए ने, 6-6 महीने का राशन जिहड़ा लेके बैठे ने बॉर्डर के उपर, पर ट्रैफिक जिहड़ी अजे भी चल रही है,
ਕੀ ਲੱਗਦਾ ਕਿ ਆਪਾਂ ਜਿਹੜੇ ਰਾਹ ਬੰਦ ਕੀਤੇ ਨੇ ਉਸਦਾ ਕੋਈ ਫਰਕ ਜਿਹੜਾ ਸਰਕਾਰ ਨੂੰ ਪੈ ਰਿਹਾ, ਕਿਉਂਕਿ ਜਿੱਤ ਕਿਹੜੀ ਹੋਈ ਆ ਆਪਣੀ ਹਾਲ ਤੱਕ, ਕਿਉਂਕਿ ਦੋ ਮਹੀਨਾ ਮਹੀਨੇ ਦੇ ਕਰੀਬ ਹੋ ਗਏ ਆਪਾਂ ਨੂੰ ਬੈਠੇ ਹੋ ਕਿ ਜਿੱਤ ਲੱਗਦੀ ਕਿਉਂਕਿ ਕਿਹੜੀ ਪ੍ਰਾਪਤ ਕੀਤੀ ਆ ਆਪਣੇ ਹਾਲ ਤੱਕ? ਵੇਖੋ ਜੀ, ਜਿੱਤਾਂ ਤਾਂ ਪ੍ਰਾਪਤ ਹੋਈਆਂ ਹੀ ਨੇ। ਕਿੱਥੇ ਮੋਦੀ ਸਾਹਿਬ ਪਹਿਲਾਂ ਗੱਲ ਨਹੀਂ ਸੀ ਕਰਦੇ ਹੁੰਦੇ, ਹੁਣ ਮੋਦੀ ਸਾਹਿਬ ਆਪ ਹੀ ਦੂਜੇ ਦਿਨ ਬੋਲਦੇ ਨੇ, ਨਹੀਂ ਜੀ ਕਾਨੂੰਨ ਬਹੁਤ ਅੱਛੇ ਹੈ, ਕਾਨੂੰਨ ਬਹੁਤ ਵਧੀਆ ਨੇ। ਅਮਿਤ ਸ਼ਾਹ ਜੀ ਗੱਲ ਕਰਦੇ ਆ ਕਾਨੂੰਨ ਬਹੁਤ ਅੱਛੇ ਆ। ਜੇ ਸਾਡੇ ਖੇਤੀਬਾੜੀ ਮੰਤਰੀ ਤੋਮਰ ਸਾਹਿਬ, ਉਹ ਕਹਿੰਦੇ ਨੇ ਬੜੇ ਕਾਨੂੰਨ ਬਹੁਤ ਅੱਛੇ। ਇਹ ਤਾਂ ਸਿਰਫ ਅਸੀਂ ਜਿੱਤ ਦੇ ਜਮ੍ਹਾਂ ਨੇੜੇ ਹਾਂ, ਜਿੱਤ ਦੇ ਜਮ੍ਹਾਂ ਦਲੀਜ਼ ਦੇ ਉੱਤੇ ਖੜ੍ਹੇ ਹਾਂ। ਇਹਦਾ ਸਿਰਫ ਗੱਲ ਇਹ ਆ ਵੀ ਅੜੀ ਦੀ ਗੱਲ ਹੋ ਗਈ, ਜਿਵੇਂ ਹਰਜੀਤ ਗਰੇਵਾਲ ਕਹਿੰਦਾ ਸੀ ਜੀ ਇੱਥੋਂ ਸਾਰਾ ਕੁਛ ਤਾਂ ਜੀ ਵਿੱਚੋਂ ਕੱਢ ਲਿਆ, ਇਹ ਜੀ ਇਹ ਸਾਡੇ ਕੋਲ ਤਾਂ ਖੋਖਾ ਰਹਿ ਜਾਂਦਾ। ਤਾਂ ਯਾਰ ਤੁਸੀਂ ਖੋਖਾ ਰੱਖ ਕੇ ਕੀ ਕਰਨਾ? ਤੁਸੀਂ ਖੋਖਾ ਰੱਖ ਕੇ ਕਰਨਾ ਕੀ ਹੈ? ਤੁਸੀਂ ਇਹਨੂੰ ਖੋਖੇ ਨੂੰ ਵੀ ਦੇ ਦਿਓ ਕਿਸਾਨਾਂ ਨੂੰ, ਤੁਸੀਂ ਕਾਨੂੰਨ ਪ੍ਰੋਪਰ ਤੌਰ 'ਤੇ ਰੱਦ ਕਰੋ। ਪਰ ਉਹਨਾਂ ਦਾ ਇਹ ਵੀ ਕਹਿਣਾ, ਉਹ ਕਹਿੰਦੇ ਹਰਜੀਤ ਗਰੇਵਾਲ ਨੇ ਬਿਆਨ ਦਿੱਤਾ ਇਹ ਜਦੋਂ ਰਵਨੀਤ ਬਿੱਟੂ ਨਾਲ ਡਿਬੇਟ ਚੱਲਦੀ ਸੀ, ਉਹ ਕਹਿੰਦੇ ਕਿ ਜੇ ਅਸੀਂ ਕਾਨੂੰਨ ਰੱਦ ਕਰਦੇ ਹਾਂ, ਕਹਿੰਦਾ ਬਾਕੀ ਜਿਹੜੇ ਕਾਨੂੰਨ ਬਣੇ ਨੇ ਫਿਰ ਉਹ ਵੀ ਕਾਨੂੰਨ ਰੱਦ ਕਰਵਾਉਣ ਵਾਸਤੇ ਇੱਥੇ ਬਹਿ ਜਾਣਗੇ ਬਾਰਡਰ 'ਤੇ ਆ ਕੇ। ਗੱਲ ਕਰੀ 370 ਧਾਰਾ ਦੀ ਜਾਂ ਕੋਈ ਜਿਵੇਂ GST ਆ, ਉਹ ਵੀ ਕਹਿੰਦਾ ਉਹ ਕਾਨੂੰਨ ਰੱਦ ਕਰਵਾਉਣ ਵਾਸਤੇ ਬੈਠ ਜਾਣਗੇ। ਕਹਿੰਦਾ ਕਾਨੂੰਨ ਤਾਂ ਜਿਹੜੇ ਇੱਕ ਵਾਰੀ ਬਣਦਾ ਹੈ ਤਾਂ ਬਣ ਗਿਆ, ਮੁੜ ਕੇ ਉਹ ਰੱਦ ਨਹੀਂ ਹੁੰਦਾ। ਕਹਿੰਦਾ ਕੋਈ ਸੌਦਾ ਕਰਾਉਣੀ ਆ ਜਾਂ ਕਿਸਾਨ ਜਥੇਬੰਦੀਆਂ ਨੇ ਆਪਣੇ ਮਰਜ਼ੀ ਦੇ ਜਿਹੜੇ ਉਹਦੇ ਵਿੱਚ ਪਵਾਉਣੇ ਨੇ, ਉਹ ਕਹਿੰਦਾ ਉਹ ਅਸੀਂ ਪਾ ਦਿੰਦੇ ਹਾਂ ਪਰ ਲੇਕਿਨ ਅਸੀਂ ਰੱਦ ਨਹੀਂ ਕਰਦੇ। ਵੇਖੋ ਵੀਰ ਜੀ, ਜਦੋਂ ਹੁਣ ਇਹ ਗੱਲ ਕਰਦੇ ਆ ਵੀ ਅਸੀਂ ਜੀ ਤੁਹਾਡੀ 5 ਮੈਂਬਰੀ ਕਮੇਟੀ ਬਣਾ ਦਿੰਦੇ ਹਾਂ, ਤੁਹਾਡੇ ਨਾਲ ਫੈਸਲਾ ਕਰ ਲੈਂਦੇ ਹਾਂ, ਇਹਨਾਂ ਨੂੰ ਜਦੋਂ ਕਾਨੂੰਨ ਬਣਾਏ ਸੀ ਯਾਰ ਸਾਡੇ ਵਾਸਤੇ ਕਾਨੂੰਨ ਬਣਾਏ ਆ, ਅਸੀਂ ਜਿਹੜੇ ਲੋਕ ਹਾਂ, ਅਸੀਂ ਲੋਕਾਂ ਨੇ ਪੂਰੇ ਇੰਡੀਆ ਦਾ ਪੰਜਾਬ ਔਰ ਹਰਿਆਣੇ ਨੇ ਪੇਟ ਭਰਿਆ। ਜਦੋਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਜੀ ਬਾਹਰ ਜਾਂਦੇ ਸੀਗੇ ਅਤੇ ਬਾਹਰੋਂ ਫਟਕਾਰਾਂ ਪੈਂਦੀਆਂ ਸੀਗੀਆਂ, ਅਤੇ ਅਸੀਂ ਹਰੀ ਕ੍ਰਾਂਤੀ ਲਿਆਂਦੀ। ਅਸੀਂ ਤਾਂ ਇਹ ਕਹਿੰਦੇ ਵੀ ਜਿਹੜੇ ਕਾਨੂੰਨ ਆ ਇਹਨਾਂ ਨੂੰ ਹਰ ਹੀਲੇ ਵਾਪਸ ਲਓ, ਇਹਦੇ ਤੋਂ ਵਾਪਸ ਲਏ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਕਾਨੂੰਨ ਹਰ ਹੀਲੇ ਵਾਪਸ ਕਰੋ, ਕਿਉਂਕਿ ਜੇ ਅਸੀਂ ਅਮੈਂਡਮੈਂਟ ਦੀ ਗੱਲ ਕਰਦੇ ਨਾ, ਇਹਨਾਂ ਨੇ ਉਹਦੇ ਵਿੱਚ ਚੋਰ ਮੋਰੀਆਂ ਰੱਖਣੀਆਂ, ਉਸ ਲਾਅ ਨੂੰ ਫਿਰ ਇਹਨਾਂ ਸੋਧ ਕੇ ਉਹ ਸਾਡੇ ਉੱਤੇ ਫਿਰ ਇਹਨਾਂ ਨੇ ਥੋਪ ਦੇਣਾ। ਅਸੀਂ ਤਾਂ ਇਹੀ ਕਹਿ ਰਹੇ ਵੀ ਇਹ ਕਾਨੂੰਨ ਜਿਹੜੇ ਵਾਪਸ ਹੋਣ, ਪਰ ਬਾਕੀ ਸਰਕਾਰ ਜਿਹੜੀ ਉਹ ਸਿਰਫ ਆਪਦੀ ਅਣਖ ਮੁੱਛ ਦੀ ਗੱਲ ਕਰਦੀ ਆ। ਅਜੇ ਜੀ ਤੁਸੀਂ ਸਾਡੀ ਗੱਲ ਮੰਨ ਲਓ, ਦੇਖੋ ਜਦੋਂ ਲੱਖਾਂ ਜਿਹੜਾ ਕਿਸਾਨ ਆ ਉਹ ਬਾਰਡਰਾਂ 'ਤੇ ਬੈਠਾ, ਅਤੇ ਇਹਨਾਂ ਨੂੰ ਇਹ ਚਾਹੀਦਾ ਵੀ ਕਿਸਾਨਾਂ ਦੀ ਗੱਲ ਸੁਣਨ, ਕਿਸਾਨਾਂ ਦੀ ਗੱਲ ਮੰਨਣ, ਕਿਸਾਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਨਾਲ ਗੱਲ ਕਰਕੇ ਅਤੇ ਇਸ ਕਾਨੂੰਨ ਨੂੰ ਵਾਪਸ ਲੈਣ। ਹਾਂ, ਜੇ ਇਹਨਾਂ ਨੂੰ ਲੱਗਦਾ ਵੀ ਕਾਨੂੰਨ ਬਣਾਉਣੇ ਆ ਜਿਹੜੇ ਸਾਡੇ ਕਿਸਾਨ ਲੀਡਰ ਨੇ ਜਾਂ ਕੋਈ ਬੁੱਧੀਜੀਵੀ ਆ, ਉਹਨਾਂ ਨੂੰ ਨਾਲ ਲੈ ਕੇ ਦੁਬਾਰੇ ਫਿਰ ਕਾਨੂੰਨ ਬਣ ਜੂਗਾ, ਇੱਕ ਵਾਰੀ ਇਹਨੂੰ ਰੱਦ ਕਰ ਦੇ। ਹੁਣ ਗੱਲ ਕਰੀਏ ਜਥੇਬੰਦੀਆਂ ਦੇ, ਕੀ ਗੱਲ ਵਾਰ ਵਾਰ ਕਹੀ ਜਾਂਦੀ ਹੈ, ਕਹਿੰਦੇ ਜੋਗਿੰਦਰ ਸਿੰਘ ਗੁਰਾਹਾਂ ਜਿਹੜੀ ਇੱਕ ਅਲੱਗ ਤੋਂ ਜਥੇਬੰਦੀ ਲੈ ਕੇ ਬੈਠੇ ਨੇ, ਉਹ ਕਹਿੰਦੇ ਕਿ ਤੁਹਾਡੇ ਜਥੇਬੰਦੀਆਂ ਨਾਲ ਮਿਲ ਕੇ ਨਹੀਂ ਚੱਲਦੇ। ਕਿੰਨੀ ਕੁ ਸੱਚਾਈ ਹੈ ਇਹ? ਕਿਉਂਕਿ ਏਜੰਡਾ ਇੱਕ ਹੈ, ਇੱਕ ਹੀ ਆਪਣਾ ਨਿਸ਼ਾਨਾ ਹੈ, ਅਤੇ ਕਿਵੇਂ ਲੱਗਦਾ ਕਿ ਪੂਰੀ ਸਹਿਮਤੀ ਨਾਲ ਇਹ ਕਾਨੂੰਨ ਜਿਹੜੇ ਮਿਲ ਕੇ ਇਕੱਠੇ ਰੱਦ ਕਰਵਾ ਦੇਣਗੇ? ਵੇਖੋ ਜੀ, ਰਲ ਕੇ ਰੱਦ ਹੋਣਗੇ, ਕਿਉਂਕਿ ਅਗਰਾਹਾਂ ਸਾਹਿਬ ਦੀ ਆਪਦੀ ਸੋਚ ਆ, ਪਰ ਉਹ ਸਾਡੇ ਤਾਲਮੇਲ ਦੇ ਵਿੱਚ ਨੇ, ਅਗਰਾਹਾਂ ਸਾਹਿਬ ਸਾਡੇ ਤਾਲਮੇਲ ਦੇ ਵਿੱਚ ਨੇ, ਸਾਡੇ ਨਾਲ ਨੇ, ਉਹ ਵੀ ਇਸ ਚੀਜ਼ ਨੂੰ ਰੱਦ ਕਰਾਉਣ ਵਾਸਤੇ ਬੈਠੇ ਆ, ਰੱਦ ਹੋਣਗੇ, ਹਰ ਹੀਲੇ ਹੋਣਗੇ। ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਹੁਣ ਹਰ ਪਾਰਟੀ, ਗੱਲ ਕਰੀਏ, ਹਰ ਪਾਰਟੀ ਮੈਦਾਨ ਦੇ ਵਿੱਚ ਉਤਰੀ ਹੋਈ ਹੈ, ਅਤੇ BJP ਵੀ ਆਪਣੇ ਕੈਂਡੀਡੇਟ ਲੈ ਕੇ ਆ ਰਹੇ, ਤੁਹਾਡੇ ਜਥੇਬੰਦੀਆਂ ਵੱਲੋਂ ਕੀ ਐਲਾਨ ਆ ਰਿਹਾ ਅੱਗੇ ਕਿ ਉਹਨਾਂ ਦਾ ਪੰਜਾਬ ਦੇ ਵਿੱਚ ਕਿਵੇਂ ਵਿਰੋਧ ਹੋਣਾ ਚਾਹੀਦਾ? ਕਿਉਂਕਿ ਜਦੋਂ ਤੁਹਾਡੀ ਸੁਣਵਾਈ ਨਹੀਂ ਹੋ ਰਹੀ, 5 ਲੱਖ ਬੰਦਾ ਉੱਥੇ ਪਹੁੰਚਿਆ ਹੋਇਆ, ਤੁਸੀਂ ਜਿਤਾ ਦੂੰਗੇ ਫਿਰ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਜਿਹੜੇ BJP ਦੇ ਨੇਤਾ ਖੜ੍ਹ ਰਹੇ ਨੇ? ਵੇਖੋ ਵੀਰ ਜੀ, BJP ਵਾਲੇ ਜਿਹੜੇ ਨੇਤਾ ਜਿੱਥੇ ਵੀ ਜਾਣਗੇ, ਅਸੀਂ ਉਹਨਾਂ ਦਾ ਘਿਰਾਓ ਕਰਾਂਗੇ, ਉਹਨਾਂ ਦਾ ਵਿਰੋਧ ਕਰਾਂਗੇ, ਉਹਨਾਂ ਨੂੰ ਘਰਾਂ 'ਚੋਂ ਨਿਕਲ ਨਹੀਂ ਦਿਆਂਗੇ, ਹਰ ਥਾਂ 'ਤੇ ਉਹਨਾਂ ਨਾਲ ਬਰਾਬਰ 'ਤੇ ਵਿਰੋਧ ਕਰਾਂਗੇ, ਉਹਨਾਂ ਨੂੰ ਘਰਾਂ 'ਚੋਂ ਨਿਕਲ ਨਹੀਂ ਦਿਆਂਗੇ। ਅਸੀਂ ਉਹਨਾਂ ਨੂੰ, ਅਸੀਂ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਲੋਟੂ ਪਾਰਟੀ, ਇਹਨਾਂ ਤੋਂ ਬਚੋ, ਅਤੇ ਆਪਦਾ ਮਤਦਾਨ ਜਿਹਨੂੰ ਵੀ ਮਰਜ਼ੀ ਦਿਓ, ਆਪਦਾ ਸੋਚ ਕੇ ਦਿਓ, ਪਰ ਇਹਨਾਂ ਤੋਂ ਬਚੋ। ਅਤੇ ਇੱਕ ਲਾਸਟ ਸਵਾਲ ਹੈ, ਗੱਲ ਕਰੀਏ ਚਲੋ ਆਰਡੀਨੈਂਸਾਂ ਦੀ, ਆਰਡੀਨੈਂਸ ਤਾਂ ਰੱਦ ਹੋਣ, ਤੁਸੀਂ ਕਿਹਾ ਕਿ ਰੱਦ ਹੋਣਗੇ, ਪਰ ਉਸ ਤੋਂ ਬਾਅਦ ਜਿਵੇਂ ਹੁਣ ਇੱਕ ਭਾਈਚਾਰਕ ਸਾਂਝ, ਏਕਤਾ, ਜਾਤ ਪਾਤ ਤੋਂ ਉੱਪਰ ਉੱਠ ਕੇ ਜਿਹੜਾ ਇੱਕ ਵੱਡਾ ਸੰਦੇਸ਼ ਮਿਲਿਆ ਉਸ ਧਰਨੇ ਵਿੱਚੋਂ, ਕਿ ਲੱਗਦਾ ਕਿ ਇੱਕ ਨਵੀਂ ਜਿਹੜੀ ਸੋਚ ਲੈ ਕੇ ਨਿਕਲੇਗਾ ਧਰਨਾ ਉਹ? ਵੇਖੋ ਜੀ, ਬੜੀ ਵਧੀਆ ਸੋਚ ਲੈ ਕੇ ਨਿਕਲੂਗਾ। ਅਸੀਂ ਜਦੋਂ ਦੇਖਦੇ ਹਾਂ, ਇਹ ਤਾਂ ਯਾਰ ਸਾਨੂੰ ਐਵੇਂ ਪਾੜੀ ਫਿਰਦੇ ਸੀ, ਆਹ ਹਰਿਆਣੇ ਵਾਲੇ ਆ, ਆਹ ਪੰਜਾਬ ਵਾਲੇ ਆ, ਆਹ ਸਿੱਖ ਆ, ਆਹ ਜਿਹੜਾ ਹਿੰਦੂ ਆ, ਆਹ ਮੁਸਲਮਾਨ ਆ। ਜਦੋਂ ਅਸੀਂ ਦੇਖਦੇ ਹਾਂ, ਅਸੀਂ ਇਕੱਠੇ ਉੱਥੇ ਬਹਿ ਕੇ ਪ੍ਰਸ਼ਾਦਾ ਪਾਣੀ ਛਕਦੇ ਹਾਂ, ਇਕੱਠੇ ਬੈਠਦੇ ਹਾਂ, ਇੱਕ ਦੂਜੇ ਨਾਲ ਗੱਲਾਂ ਕਰਦੇ ਹਾਂ, ਅਸੀਂ ਤਾਊਆਂ ਦੇ ਵਿੱਚ ਵੀ ਜਦੋਂ ਬਹਿੰਦੇ ਹਾਂ, ਬੜੀਆਂ ਬੜੀਆਂ ਵਧੀਆ ਗੱਲਾਂ ਉੱਥੇ ਚੱਲਦੀਆਂ, ਅਸੀਂ ਕਹਿੰਦੇ ਯਾਰ ਤੁਸੀਂ ਸਾਨੂੰ ਪਾਣੀਆਂ ਦੇ ਮੁੱਦੇ ਦੇ ਵਿੱਚ ਸਾਨੂੰ ਉਡਾਉਣ ਨੂੰ ਫਿਰਦੇ ਸੀਗੇ। ਹਰਿਆਣੇ ਵਾਲੇ ਵੀ ਕਿਸਾਨਾਂ ਨੇ ਕਿਹਾ ਉਹ ਯਾਰ ਅਸੀਂ ਆਪਦਾ ਬਹਿ ਕੇ ਆਪੇ ਨਿਬੇੜ ਲਾਂਗੇ, ਤੁਸੀਂ ਇਹਨੂੰ ਰੱਦ ਕਰੋ। ਬਿਲਕੁਲ, ਬਹੁਤ ਵੱਡੀ ਗੱਲ ਹੈ, ਦੱਸ ਦਿੱਤਾ ਕਿ ਕਿੰਨਾ ਕੁ ਫੰਡ ਜਿਹੜਾ ਜਥੇਬੰਦੀਆਂ ਨੂੰ ਬਾਹਰੋਂ ਆ ਰਿਹਾ, ਪੂਰਾ ਨਕਾਰ ਦਿੱਤਾ। ਜਿਹੜੀਆਂ ਸਰਕਾਰਾਂ ਵਾਰ ਵਾਰ ਦੋਸ਼ ਲਾਉਂਦੀਆਂ ਨੇ ਜਥੇਬੰਦੀਆਂ 'ਤੇ ਕਿ ਇਹਨਾਂ ਦੇ ਅਕਾਊਂਟਾਂ ਦੇ ਵਿੱਚ ਵੱਡਾ ਪੈਸਾ ਫੰਡਿੰਗ ਆਉਂਦੀ ਹੈ,
ਜਾਗਰੂਕ ਨੇ ਲੋਕ, ਪਤਾ ਲੱਗਦਾ ਅਤੇ ਚੈਲੰਜ ਕਰ ਦਿੱਤਾ ਪੂਰਾ ਕਿ ਸਾਡੇ ਅਕਾਊਂਟ ਕੋਈ ਵੀ ਆ ਕੇ ਚੈੱਕ ਕਰ ਸਕਦਾ, ਸਾਡੇ ਅਕਾਊਂਟਾਂ ਵਿੱਚ ਇੱਦਾਂ ਦਾ ਕੋਈ ਪੈਸਾ ਨਹੀਂ। ਇਹ ਬਾਬੇ ਨਾਨਕ ਦਾ ਲੰਗਰ ਹੈ ਜਿਹੜਾ ਕਾਫੀ ਲੰਬੇ ਸਮੇਂ ਤੋਂ 530 ਸਾਲ ਦੇ ਕਰੀਬ ਦੇ ਜਿਹੜੇ ਹੋ ਗਏ ਨੇ ਉਦੋਂ ਦਾ ਜਿਹੜਾ ਚੱਲ ਰਿਹਾ ਅਤੇ ਇਹ ਚੱਲਦਾ ਹੀ ਰਹੇਗਾ ਅਤੇ ਇਸ ਨੂੰ ਕੋਈ ਨਾ ਬੰਦ ਕਰ ਸਕਿਆ ਨਾ ਕਰੇਗਾ। ਅਤੇ ਆਪਣੀ ਸੋਚ ਨੂੰ ਲੈ ਕੇ ਜਥੇਬੰਦੀਆਂ ਬੈਠੀਆਂ ਨੇ ਅਤੇ ਇਹਨਾਂ ਆਰਡੀਨੈਂਸਾਂ ਨੂੰ ਰੱਦ ਕਰਾ ਕੇ ਹੀ ਜਿਹੜਾ ਪੰਜਾਬ ਨੂੰ ਵਾਪਸ ਪਰਤਣਗੀਆਂ। ਤੁਹਾਡੇ ਨਾਲ ਕੈਮਰਾਮੈਨ ਕਰਨ ਸ਼ਰਮਾ ਦੇ ਨਾਲ ਹਰਤੇਜ ਸਿੰਘ ਤੇਜੀ, HN1 ਨਿਊਜ਼, ਚੰਡੀਗੜ੍ਹ।